ਸਤਿ ਸ੍ਰੀ ਅਕਾਲ ਗਾਇਜ਼, ਸਵਾਗਤ ਹੈ ਤੁਹਾਡਾ ਸਾਡੇ YouTube ਚੈਨਲ ਅਮਰਤ ਸਟੱਡੀ ਟਿਪਸ। ਤੇ ਅੱਜ ਦੀ ਵੀਡੀਓ 'ਚ ਅਸੀਂ ਤੁਹਾਡੇ ਲਈ ਲੈ ਕੇ ਆਏ ਹਾਂ 5ਵੀਂ 8ਵੀਂ ਤੇ 10ਵੀਂ ਕਲਾਸ ਦੀ ਪ੍ਰੀ ਬੋਰਡ ਟਰਮ 2 ਦੀ ਤੇ ਪੱਕੇ ਪੇਪਰਾਂ ਦੀ ਡੇਟ ਸ਼ੀਟ, ਤੇ ਜੋ ਕਿ ਤੁਹਾਡੇ ਆਉਣ ਵਾਲੇ ਆ ਪੇਪਰ ਅਗਲੇ ਮਹੀਨੇ ਫਰਵਰੀ ਮਾਰਚ 'ਚ, ਉਹਨਾਂ ਦੀ ਡੇਟ ਸ਼ੀਟ। ਤੇ ਚਲੋ ਕਰਦੇ ਹਾਂ ਵੀਡੀਓ ਨੂੰ ਸਟਾਰਟ। ਹਾਂਜੀ, ਰਾਜ ਵਿਦਿਅਕ ਖੋਜ ਅਤੇ ਸਿਖਲਾਈ ਪ੍ਰੀਸ਼ਦ ਪੰਜਾਬ, ਸਮੂਹ ਜ਼ਿਲ੍ਹਾ ਸਿੱਖਿਆ ਅਫਸਰ, ਸਮੂਹ ਸਕੂਲ ਮੁਖੀ ਪੰਜਾਬ, ਮਿਤੀ SS ਨਗਰ, ਵਿਸ਼ਾ ਪ੍ਰੀ ਬੋਰਡ ਅਤੇ ਟਰਮ ਪ੍ਰੀਖਿਆ 2 ਜਨਵਰੀ 2024 ਦੀ ਡੇਟ ਸ਼ੀਟ ਸੰਬੰਧੀ ਉਪਰੋਕਤ ਵਿਸ਼ੇ ਦੇ ਸੰਬੰਧ ਵਿੱਚ ਆਪ ਜੀ ਦੇ ਧਿਆਨ ਵਿੱਚ ਲਿਆਂਦਾ ਜਾ ਰਿਹਾ ਹੈ ਕਿ ਮਿਤੀ 15/1/2024 ਤੋਂ ਰਾਜ ਦੇ ਸਮੂਹ ਸਰਕਾਰੀ ਸਕੂਲਾਂ ਦੇ ਵਿਦਿਆਰਥੀਆਂ ਦੀ ਪ੍ਰੀ ਬੋਰਡ ਅਤੇ ਟਰਮ ਪ੍ਰੀਖਿਆ 2 ਕਰਵਾਈਆਂ ਜਾ ਰਹੀਆਂ ਹਨ। ਇਸ ਸੰਬੰਧਤ 6ਵੀਂ ਤੋਂ 12ਵੀਂ ਜਮਾਤਾਂ ਲਈ ਤਿਆਰ ਕੀਤੀ ਗਈ ਡੇਟ ਸ਼ੀਟ ਹੇਠ ਲਿਖੇ ਅਨੁਸਾਰ ਹੈ। ਥੋੜੀ ਮਿਸਟੇਕ ਲੱਗ ਗਈ, ਮੈਂ ਤੁਹਾਨੂੰ ਕਹਿਣਾ ਸੀ ਵੀ ਇਹ ਫਰਵਰੀ 'ਚ ਪਰ ਨਹੀਂ, ਇਹ ਟਰਮ 2 ਤੇ ਆ, ਇਹ ਜਨਵਰੀ 'ਚ 15 ਜਨਵਰੀ ਤੋਂ ਸ਼ੁਰੂ ਹੋਣਗੇ। ਇਹ 8ਵੀਂ ਤੇ 10ਵੀਂ ਦੀ ਇਹ ਡੇਟ ਸ਼ੀਟ ਹੈ। ਹਾਂਜੀ, ਇਹ 8ਵੀਂ ਦਾ ਇਹ ਪਹਿਲਾ ਪੇਪਰ 15 ਜਨਵਰੀ ਨੂੰ 8ਵੀਂ ਦਾ ਗਣਿਤ, 10ਵੀਂ ਦਾ ਸਾਇੰਸ, 16 ਨੂੰ 8ਵੀਂ ਦਾ ਹਿੰਦੀ ਤੇ ਇਹਦਾ ਪੰਜਾਬੀ 10ਵੀਂ ਦਾ, 17 ਨੂੰ ਛੁੱਟੀ, 18 ਨੂੰ 8ਵੀਂ ਦਾ ਸਾਇੰਸ, 10ਵੀਂ ਦਾ ਸਮਾਜਿਕ ਸਿੱਖਿਆ ਤੇ 19 ਨੂੰ ਸਮਾਜਿਕ ਸਿੱਖਿਆ 8ਵੀਂ ਤੇ ਪੰਜਾਬੀ ਵੀ 10ਵੀਂ, 20 ਨੂੰ ਪੰਜਾਬੀ 8ਵੀਂ ਤੇ ਅੰਗਰੇਜ਼ੀ ਦਾ 10ਵੀਂ ਦਾ, ਤੇ 21 ਨੂੰ ਫੇਰ ਐਤਵਾਰ ਦੀ ਛੁੱਟੀ, 22 ਨੂੰ ਅੰਗਰੇਜ਼ੀ 8ਵੀਂ ਦਾ ਤੇ 10ਵੀਂ ਦਾ ਗਣਿਤ, ਤੇ 23 ਨੂੰ 8ਵੀਂ ਦਾ ਸਰੀਰਕ ਸਿੱਖਿਆ ਤੇ 10ਵੀਂ ਦਾ ਹਿੰਦੀ, ਤੇ 24 ਨੂੰ 8ਵੀਂ ਦਾ ਕੰਪਿਊਟਰ ਸਾਇੰਸ ਤੇ 10ਵੀਂ ਦਾ ਸਰੀਰਕ ਸਿੱਖਿਆ ਚੋਣਵਾਂ ਵਿਸ਼ਾ ਜਾਂ ਡਰਾਇੰਗ, ਤੇ 25 ਨੂੰ ਇਹਦਾ 8ਵੀਂ ਦਾ ਚੋਣਵਾਂ ਵਿਸ਼ਾ ਸਰੀਰਕ ਸਿੱਖਿਆ ਜਾਂ ਡਰਾਇੰਗ, ਤੇ 10ਵੀਂ ਦਾ ਲਾਸਟ ਪੇਪਰ ਹੋਏਗਾ ਕੰਪਿਊਟਰ ਦਾ। ਤੇ ਇਹ ਸੀ ਅੱਜ ਇਹਨਾਂ ਦੀ ਵੀਡੀਓ, ਇਹ ਸੀ ਡੇਟ ਸ਼ੀਟ 8ਵੀਂ 10ਵੀਂ ਦੀ। ਹਾਂਜੀ, ਤੇ ਅੱਗੇ ਦੱਸਦੇ ਹਾਂ ਤੁਹਾਨੂੰ 12ਵੀਂ ਦੀ ਪ੍ਰੀ ਬੋਰਡ ਪ੍ਰੀਖਿਆ ਦੀ ਡੇਟ ਸ਼ੀਟ। ਹਾਂਜੀ, 12ਵੀਂ ਦੀ ਜੇ 15 ਜਨਵਰੀ ਨੂੰ 12ਵੀਂ ਦਾ 15 ਜਨਵਰੀ ਨੂੰ ਸ਼ੁਰੂ ਹੋਣਗੇ। ਹਿਊਮੈਨਿਟੀਜ਼ ਹਿਸਟਰੀ ਚੋਣਵਾਂ ਵਿਸ਼ਾ, ਸਾਇੰਸ ਸਟਰੀਮ ਫਿਜ਼ਿਕਸ, ਕਾਮਰਸ ਦਾ ਅਕਾਊਂਟੈਂਸੀ, ਵੋਕੇਸ਼ਨਲ ਦਾ ਜਨਰਲ ਐਜੂਕੇਸ਼ਨ, ਤੇ 16 ਨੂੰ ਜਨਰਲ ਅੰਗਰੇਜ਼ੀ 16 ਨੂੰ ਸਾਰਿਆਂ ਦੇ ਜਨਰਲ ਅੰਗਰੇਜ਼ੀ, 17 ਨੂੰ ਛੁੱਟੀ, 18 ਨੂੰ ਇਕਨੋਮਿਕਸ ਚੋਣਵਾਂ ਵਿਸ਼ਾ ਤੇ ਸਾਇੰਸ ਦਾ ਕੈਮਿਸਟਰੀ ਤੇ ਕਾਮਰਸ ਵਾਲਿਆਂ ਦਾ ਇਕਨੋਮਿਕਸ ਤੇ ਵੋਕੇਸ਼ਨਲ ਦਾ ਪੇਪਰ 1, 19 ਨੂੰ ਜਨਰਲ ਪੰਜਾਬੀ ਸਾਰਿਆਂ ਦਾ ਜਨਰਲ ਪੰਜਾਬੀ। ਤੇ ਤੁਸੀਂ ਆਪ ਹੀ ਦੇਖ ਲਿਓ, ਇਹ ਆ 12ਵੀਂ ਕਲਾਸ ਦੀ ਡੇਟ ਸ਼ੀਟ, ਤੁਸੀਂ ਸਕਰੀਨਸ਼ਾਟ ਮਾਰ ਕੇ ਵੀ ਰੱਖ ਸਕਦੇ ਹੋ ਤੇ ਤੁਹਾਨੂੰ ਇਹ ਸਾਡੇ ਟੈਲੀਗ੍ਰਾਮ ਤੇ ਮਿਲ ਜੂਗੀ। ਹਾਂਜੀ, ਅੱਗੇ ਆ ਗਈ 6ਵੀਂ 7ਵੀਂ ਤੇ 9ਵੀਂ ਦੀ 6ਵੀਂ 7ਵੀਂ ਤੇ 9ਵੀਂ ਜਮਾਤ ਦੀ ਟਰਮ ਪ੍ਰੀਖਿਆ 2 ਦੀ ਡੇਟ ਸ਼ੀਟ। 15 ਨੂੰ 6ਵੀਂ ਦਾ ਸਮਾਜਿਕ, 7ਵੀਂ ਦਾ ਗਣਿਤ, 9ਵੀਂ ਦਾ ਅੰਗਰੇਜ਼ੀ, 16 ਨੂੰ 6ਵੀਂ ਪੰਜਾਬੀ, 7ਵੀਂ ਦਾ ਸਰੀਰਕ ਸਿੱਖਿਆ, 9ਵੀਂ ਦਾ ਕੰਪਿਊਟਰ ਸਾਇੰਸ, 17 ਨੂੰ ਸਾਰਿਆਂ ਨੂੰ ਛੁੱਟੀ, 18 ਨੂੰ 6ਵੀਂ ਦਾ ਅੰਗਰੇਜ਼ੀ, 7ਵੀਂ ਦਾ ਪੰਜਾਬੀ, 9ਵੀਂ ਦਾ ਗਣਿਤ, 19 ਨੂੰ ਹਿੰਦੀ 6ਵੀਂ ਦਾ ਤੇ 7ਵੀਂ ਦਾ ਸਾਇੰਸ ਪੰਜਾਬੀ ਏ, 20 ਨੂੰ ਵੀ ਪੇਪਰ ਤਿੰਨਾਂ ਦਾ ਹੀ, ਫਿਰ 21 ਨੂੰ ਛੁੱਟੀ, ਫਿਰ 22 23 24 25, ਇਹ ਵੀ 25 ਨੂੰ ਖਤਮ ਹੋ ਜਾਣਗੇ। ਤੁਸੀਂ ਵੀ ਇਹ ਦੇਖ ਲਿਓ ਤੇ ਤੁਸੀਂ ਇਹ ਸਕਰੀਨਸ਼ਾਟ ਵੀ ਮਾਰ ਕੇ ਰੱਖ ਸਕਦੇ ਹੋ। ਹਾਂਜੀ, ਤੇ 11ਵੀਂ ਦਾ ਵੀ ਆ ਗਿਆ ਜੇ 11ਵੀਂ ਜਮਾਤ ਦੀ ਟਰਮ 2 ਦੀ ਡੇਟ ਸ਼ੀਟ। ਇਹ 15 ਨੂੰ ਇਹ ਵੀ ਸ਼ੁਰੂ ਹੋਣੇ ਆ, ਤੇ ਇਹਦਾ ਵੀ ਆ ਪਹਿਲਾ
ਹਿਊਮੈਨਿਟੀਜ਼ ਦਾ ਇਕਨੋਮਿਕਸ, ਸਾਇੰਸ ਸਟਰੀਮ ਕੈਮਿਸਟਰੀ, ਕਾਮਰਸ ਦਾ ਇਕਨੋਮਿਕਸ ਤੇ ਵੋਕੇਸ਼ਨਲ ਦਾ ਪੇਪਰ 1। 16 ਨੂੰ ਜਨਰਲ ਪੰਜਾਬੀ, 16 ਨੂੰ ਇਹਦਾ ਵੀ ਸਾਰਿਆਂ ਦਾ ਜਨਰਲ ਪੰਜਾਬੀ। 17 ਨੂੰ ਛੁੱਟੀ ਬੁੱਧਵਾਰ। 18 ਨੂੰ ਹਿਊਮੈਨਿਟੀਜ਼ ਦਾ ਗਣਿਤ ਤੇ 14ਵਾਂ ਵਿਸ਼ਾ ਤੇ ਸਾਇੰਸ ਸਟਰੀਮ ਗਣਿਤ ਤੇ ਕਾਮਰਸ ਦਾ ਗਣਿਤ ਤੇ ਵੋਕੇਸ਼ਨਲ ਦਾ ਪੇਪਰ ਹੈ ਸੈਕਿੰਡ। 19 ਜਨਵਰੀ ਨੂੰ ਹਿਊਮੈਨਿਟੀਜ਼ ਦਾ ਜਨਰਲ ਅੰਗਰੇਜ਼ੀ, ਸਾਇੰਸ ਦਾ ਜਨਰਲ ਅੰਗਰੇਜ਼ੀ, ਇਹ ਸਾਰਿਆਂ ਦਾ ਜਨਰਲ ਅੰਗਰੇਜ਼ੀ ਉਦਣ। ਤੇ 20 ਨੂੰ ਰਾਜਨੀਤੀ ਸ਼ਾਸਤਰ 14ਵਾਂ ਵਿਸ਼ਾ ਤੇ ਸਾਇੰਸ ਸਟਰੀਮ ਬਾਇਓਲੋਜੀ, ਕਾਮਰਸ, ਬਿਜ਼ਨਸ ਤੇ ਵੋਕੇਸ਼ਨਲ ਪਾਰਟ 3 ਪੇਪਰ 3। ਤੇ ਅੱਗੇ 21 ਨੂੰ ਛੁੱਟੀ ਤੇ ਫਿਰ 24 ਤੇ 22, 23, 24 ਤੇ 25। ਫਿਰ 25 ਨੂੰ ਸਾਇੰਸ ਸਟਰੀਮ ਵਾਲਿਆਂ ਨੂੰ ਤੇ ਵੋਕੇਸ਼ਨਲ ਵਾਲਿਆਂ ਨੂੰ ਛੁੱਟੀ। ਤੇ ਇਹ ਸੀ 10ਵੀਂ ਕਲਾਸ ਦੀ ਡੇਟ ਸ਼ੀਟ 10ਵੀਂ, 5ਵੀਂ, 6ਵੀਂ, 7ਵੀਂ ਤੇ 9ਵੀਂ ਤੇ 12ਵੀਂ ਦੀ ਤੇ 11ਵੀਂ ਦੀ। ਤੇ ਅੱਗੇ ਕੁਝ ਹਦਾਇਤਾਂ ਏ ਤੇ ਹਦਾਇਤਾਂ ਵੀ ਤੁਹਾਨੂੰ ਪੜ੍ਹ ਕੇ ਦੱਸ ਦਿੰਦੇ ਆ। ਸਕੂਲ ਮੁਖੀ ਉਪਰੋਕਤ ਡੇਟ ਸ਼ੀਟ ਵਿੱਚ ਦਰਸਾਏ ਵਿਸ਼ਿਆਂ ਤੋਂ ਇਲਾਵਾ 11ਵੀਂ ਅਤੇ 12ਵੀਂ ਜਮਾਤ ਦੇ ਵਿਦਿਆਰਥੀਆਂ ਵੱਲੋਂ ਲਏ ਗਏ ਵਾਧੂ ਵਿਸ਼ੇ ਐਡੀਸ਼ਨਲ ਸਬਜੈਕਟ ਦੀ ਡੇਟ ਸ਼ੀਟ ਆਪਣੇ ਪੱਧਰ ਤੇ ਬਣਾਉਣਗੇ ਅਤੇ ਯਕੀਨੀ ਬਣਾਉਣਗੇ ਕਿ ਸਾਰੇ ਵਿਦਿਆਰਥੀਆਂ ਦੀ ਵਿਸ਼ਿਆਂ ਦੀ ਪ੍ਰੀਖਿਆ ਮਿਤੀ 25/1 ਤੱਕ ਮੁਕੰਮਲ ਹੋ ਜਾਵੇ। ਜਿਹੜੇ 11ਵੀਂ ਤੇ 12ਵੀਂ ਦੇ ਐਡੀਸ਼ਨਲ ਵਿਸ਼ੇ ਰੱਖਿਆ, ਜਿੱਦਾਂ ਵਾਧੂ ਸਬਜੈਕਟ ਰੱਖੇ ਉਹਨਾਂ ਕੋਈ, ਤੇ ਉਹਨਾਂ ਦੀ ਜਿਹੜੇ ਸਕੂਲ ਵਾਲੇ ਆ ਆਪਣੇ ਪੱਧਰ ਤੇ ਆਪ ਡੇਟ ਸ਼ੀਟ ਬਣਾਉਣਗੇ। ਤੇ ਅੱਗੇ ਪ੍ਰੀ ਬੋਰਡ ਟਰਮ 2 ਪ੍ਰੀਖਿਆ ਲਈ ਪੇਪਰ ਪੂਰੇ ਸਿਲੇਬਸ ਵਿੱਚੋਂ ਲਿਆ ਜਾਏਗਾ। ਇਹ ਸਾਰੇ ਤੁਹਾਡਾ ਜਿਹੜਾ ਸਾਰਾ ਸਿਲੇਬਸ ਸਾਰੇ ਸਿਲੇਬਸ ਚੋਂ ਆਏਗਾ ਪੇਪਰ ਦਾ ਪੈਟਰਨ ਪੰਜਾਬ ਸਕੂਲ ਸਿੱਖਿਆ ਬੋਰਡ ਵੱਲੋਂ ਜਾਰੀ ਹੋਏ ਨਵੇਂ ਪੈਟਰਨ ਮੁਤਾਬਿਕ ਪੂਰੇ ਅੰਕਾਂ ਦਾ ਹੋਵੇਗਾ। ਹਾਂਜੀ, ਅੱਗੇ 8ਵੀਂ ਤੇ 10ਵੀਂ ਜਮਾਤ ਲਈ ਕੇਵਲ ਪੰਜਾਬੀ, ਹਿੰਦੀ, ਅੰਗਰੇਜ਼ੀ, ਗਣਿਤ, ਸਮਾਜਿਕ ਵਿਗਿਆਨ ਤੇ ਸਾਇੰਸ ਵਿਸ਼ਿਆਂ ਦੀ ਪ੍ਰੀ ਬੋਰਡ ਪ੍ਰੀਖਿਆ ਦੇ ਪ੍ਰਸ਼ਨ ਪੱਤਰ ਹੈੱਡ ਆਫਿਸ ਵੱਲੋਂ ਭੇਜੇ ਜਾਣਗੇ। 8ਵੀਂ ਤੇ 10ਵੀਂ ਦੇ ਪੰਜਾਬੀ, ਹਿੰਦੀ, ਅੰਗਰੇਜ਼ੀ, ਗਣਿਤ, ਸਮਾਜਿਕ ਵਿਗਿਆਨ ਤੇ ਸਾਇੰਸ ਇਹਨਾਂ ਦੇ ਜਿਹੜੇ ਆ ਪ੍ਰੀਖਿਆ ਹੈੱਡ ਆਫਿਸ ਵੱਲੋਂ ਇਹਨਾਂ ਦੇ ਪੇਪਰ ਭੇਜੇ ਜਾਣਗੇ, ਕੁਐਸਚਨ ਪੇਪਰ ਤੇ ਉਹਦੇ ਚੋਂ ਪੇਪਰ ਆਏਗਾ। ਤੇ ਜਿਹੜੇ ਬਾਕੀ ਆ ਜਿੱਦਾਂ ਕੰਪਿਊਟਰ, ਡਰਾਇੰਗ, ਫਿਜ਼ੀਕਲ, ਵੈਲਕਮ ਲਾਈਫ, ਇਹ ਸਾਰਿਆਂ ਦਾ ਸਕੂਲ ਵਾਲੇ ਪਾਉਣਗੇ ਪੇਪਰ। ਤੇ ਤੁਹਾਨੂੰ ਇਹਨਾਂ ਦੇ ਵੀ ਪੇਪਰ ਕੋਈ ਨਹੀਂ ਸਾਡੇ ਚੈਨਲ ਤੇ ਮਿਲ ਜੂਗੇ, ਉਹ ਵੀ ਤੁਹਾਨੂੰ ਵੀਡੀਓ ਮਿਲ ਜੂਗੀ। ਤੇ ਇਸ ਕਰਕੇ ਤਾਂ ਹੀ ਤੁਹਾਨੂੰ ਕਹੀਦਾ ਵੀ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਤੁਹਾਨੂੰ ਇਹ ਪੇਪਰਾਂ ਦੀਆਂ ਵੀ ਵੀਡੀਓ ਮਿਲਿਆ ਕਰਨਗੀਆਂ। ਫਿਰ 12ਵੀਂ ਜਮਾਤ ਲਈ ਮੈਡੀਕਲ, ਨਾਨ ਮੈਡੀਕਲ, ਕਾਮਰਸ ਅਤੇ ਹਿਊਮੈਨਿਟਿਕਸ, ਇਕਨੋਮਿਕਸ, ਹਿਸਟਰੀ, ਜਿਓਗ੍ਰਾਫੀ ਅਤੇ ਪੋਲ ਸਾਇੰਸ ਸਟਰੀਮਸ ਦੇ ਮੁੱਖ ਵਿਸ਼ਿਆਂ ਦੀ ਪ੍ਰੀ ਬੋਰਡ ਪ੍ਰੀਖਿਆਵਾਂ ਦੇ ਪ੍ਰਸ਼ਨ ਪੱਤਰ ਹੈੱਡ ਆਫਿਸ ਵੱਲੋਂ ਭੇਜੇ ਜਾਣਗੇ। ਆਲ ਸਬਜੈਕਟਾਂ ਦੇ ਵੀ 12ਵੀਂ ਦੇ ਜਿਓਗ੍ਰਾਫੀ, ਇਕਨੋਮਿਕਸ, ਹਿਸਟਰੀ, ਹਿਊਮੈਨਿਟੀਜ਼, ਮੈਡੀਕਲ, ਨਾਨ ਮੈਡੀਕਲ, ਕਾਮਰਸ ਦੇ ਹੈੱਡ ਆਫਿਸ ਵੱਲੋਂ ਭੇਜੇ ਜਾਣਗੇ। ਹਾਂਜੀ, ਅੱਗੇ 5ਵਾਂ ਪੁਆਇੰਟ ਨੌਨ ਬੋਰਡ ਜਮਾਤਾਂ 6ਵੀਂ, 7ਵੀਂ, 9ਵੀਂ ਤੇ 11ਵੀਂ ਲਈ ਟਰਮ ਪ੍ਰੀਖਿਆ 2 ਦੇ ਪ੍ਰਸ਼ਨ ਪੱਤਰ ਸਕੂਲ ਮੁਖੀ ਵਿਸ਼ਾ ਅਧਿਆਪਕਾਂ ਤੋਂ ਸਕੂਲ ਪੱਧਰ ਤੇ ਤਿਆਰ ਕਰਵਾਉਣਗੇ। 6ਵੀਂ ਅਤੇ 7ਵੀਂ ਦਾ ਪ੍ਰਸ਼ਨ ਪੱਤਰ ਪੰਜਾਬ ਸਕੂਲ ਸਿੱਖਿਆ ਬੋਰਡ ਵੱਲੋਂ ਜਾਰੀ ਹੋਏ 8ਵੀਂ ਜਮਾਤ ਦੇ ਪੈਟਰਨ ਅਨੁਸਾਰ 9ਵੀਂ ਦਾ ਪ੍ਰਸ਼ਨ ਪੱਤਰ ਪੰਜਾਬ ਸਰਕਾਰ ਵੱਲੋਂ ਜਾਰੀ ਹੋਏ 10ਵੀਂ ਜਮਾਤ ਦੇ ਪੈਟਰਨ ਅਨੁਸਾਰ ਤੇ 11ਵੀਂ ਦਾ ਪ੍ਰਸ਼ਨ ਪੱਤਰ ਪੰਜਾਬ ਸਕੂਲ ਸਿੱਖਿਆ ਬੋਰਡ ਵੱਲੋਂ ਜਾਰੀ ਹੋਏ 12ਵੀਂ ਜਮਾਤ ਦੇ ਪੈਟਰਨ ਅਨੁਸਾਰ ਸੈੱਟ ਕੀਤੇ ਜਾਣ। ਤੇ ਇਹ 6ਵੀਂ, 7ਵੀਂ, 9ਵੀਂ ਤੇ 11ਵੀਂ ਦੇ ਜਿਹੜੇ ਆ ਇਹ ਪ੍ਰਸ਼ਨ ਪੱਤਰ ਜਿਹੜੇ ਆ ਇਹ ਸਕੂਲ ਮੁਖੀ ਬਣਾਉਣਗੇ। ਤੇ 6ਵੀਂ ਤੇ 7ਵੀਂ ਦਾ ਪ੍ਰਸ਼ਨ ਪੱਤਰ 8ਵੀਂ ਦੇ ਪੈਟਰਨ ਅਨੁਸਾਰ ਹੋਏਗਾ ਤੇ 9ਵੀਂ ਦਾ ਪ੍ਰਸ਼ਨ ਪੱਤਰ 10ਵੀਂ ਦੇ ਅਨੁਸਾਰ ਹੋਏਗਾ ਪੈਟਰਨ ਦੇ, ਤੇ 11ਵੀਂ ਦਾ 12ਵੀਂ ਦੇ ਅਨੁਸਾਰ ਹੋਏਗਾ। ਜੀ ਅੱਗੇ 6ਵਾਂ ਪੁਆਇੰਟ ਜਮਾਤ 6ਵੀਂ ਅਤੇ 7ਵੀਂ ਦੇ ਗਣਿਤ, ਅੰਗਰੇਜ਼ੀ ਅਤੇ ਪੰਜਾਬੀ ਵਿਸ਼ੇ ਦੇ ਪ੍ਰਸ਼ਨ ਪੱਤਰਾਂ ਵੱਲੋਂ ਕੁੱਲ ਅੰਕਾਂ ਦੇ 50% ਅੰਕਾਂ ਦੇ ਪ੍ਰਸ਼ਨ ਮਿਸ਼ਨ ਸਮਰੱਥ ਤਹਿਤ ਪੜ੍ਹਾਇਆ ਗਈਆਂ ਕੁਸ਼ਲਤਾਵਾਂ ਵਿੱਚੋਂ ਪਾਏ ਜਾ ਸਕਦੇ ਹਨ। ਹਾਂਜੀ, ਜਿਹੜਾ ਤੁਹਾਨੂੰ ਮਿਸ਼ਨ ਸਮਰੱਥ ਦਾ ਵੀ ਪੜ੍ਹਾਇਆ ਹੋਣਾ ਵਾ ਤੇ ਉਹਦੇ ਚੋਂ 6ਵੀਂ, 7ਵੀਂ ਦੇ ਗਣਿਤ, ਅੰਗਰੇਜ਼ੀ ਅਤੇ ਪੰਜਾਬੀ 6ਵੀਂ, 7ਵੀਂ ਦੇ ਅੰਗਰੇਜ਼ੀ, ਗਣਿਤ ਤੇ ਉਹਨਾਂ ਵਿੱਚੋਂ ਜਿਹੜਾ ਤੁਹਾਨੂੰ ਮਿਸ਼ਨ ਸਮਰੱਥ ਪੜ੍ਹਾਇਆ ਉਹਦੇ ਵਿੱਚੋਂ ਪਾਏ ਜਾ ਸਕਦੇ ਆ। ਅੱਗੇ 7ਵਾਂ ਪੁਆਇੰਟ ਇਹਨਾਂ ਪ੍ਰੀਖਿਆਵਾਂ ਦਾ ਸਮਾਂ ਸਵੇਰੇ 10:30 ਤੋਂ 1:30 ਵਜੇ ਤੱਕ ਹੋਵੇਗਾ। ਜੇਕਰ ਸਕੂਲਾਂ ਦਾ ਸਮਾਂ ਬਦਲ ਜਾਂਦਾ ਹੈ ਤਾਂ ਸਕੂਲ ਲੱਗਣ ਦੇ ਅੱਧੇ ਘੰਟੇ ਤੋਂ ਬਾਅਦ
ਸ਼ੁਰੂ ਕਰਕੇ 3 ਘੰਟੇ ਦਾ ਸਮਾਂ ਦਿੱਤਾ ਜਾਵੇਗਾ। ਹਾਂਜੀ, ਤੇ ਅੱਗੇ ਆ ਗਿਆ 8ਵਾਂ ਟੋਪਿਕ, 8ਵਾਂ ਪੁਆਇੰਟ। ਤੇ 7ਵੇਂ 'ਚ ਉਹਨਾਂ ਦੱਸਿਆ ਵਾ ਵੀ 10:30 ਤੋਂ ਲੈ ਕੇ 1:30 ਵਜੇ ਤੱਕ ਪੇਪਰ ਹੋਏਗਾ। ਤੇ ਜੇ ਸਕੂਲਾਂ ਦਾ ਸਮਾਂ ਬਦਲ ਵੀ ਦਿੱਤਾ ਜਾਂਦਾ ਵਾ ਨਾ, ਤੇ ਸਕੂਲ ਲੱਗਣ ਤੋਂ ਅੱਧੇ ਘੰਟੇ ਬਾਅਦ 3 ਘੰਟੇ ਦਾ ਸਮਾਂ ਹੋਏਗਾ ਪੇਪਰ ਦਾ। ਵਿਸ਼ੇਸ਼ ਲੋੜਾਂ CWSN ਵਾਲੇ ਵਿਦਿਆਰਥੀਆਂ ਲਈ ਵਿਸ਼ੇਸ਼ ਪ੍ਰਸ਼ਨ ਪੱਤਰ ਸਕੂਲ ਪੱਧਰ 'ਤੇ ਤਿਆਰ ਕੀਤੇ ਜਾਣ। ਜਿਹੜੇ ਵਿਸ਼ੇਸ਼ ਲੋੜਾਂ ਵਾਲੇ ਆ ਉਹਨਾਂ ਦੇ ਸਕੂਲ ਵਾਲੇ ਪ੍ਰਸ਼ਨ ਪੱਤਰ ਤਿਆਰ ਕਰਨਗੇ। ਕਿ 9ਵਾਂ ਪੁਆਇੰਟ, ਸਕੂਲ ਮੁਖੀ ਪ੍ਰੀ ਬੋਰਡ ਅਤੇ ਟਰਮ 2 ਦੇ ਪੇਪਰ ਹੋਣ ਉਪਰੰਤ ਉੱਤਰ ਪੱਤਰੀਆਂ ਵਿਸ਼ਾ ਅਧਿਆਪਕ ਦੁਆਰਾ ਨਾਲੋਂ ਨਾਲ ਚੈੱਕ ਕਰਵਾਉਣਾ ਯਕੀਨੀ ਬਣਾਉਣਗੇ। 10ਵਾਂ ਪੁਆਇੰਟ, ਸਕੂਲ ਮੁਖੀ ਇਹ ਯਕੀਨੀ ਬਣਾਉਣਗੇ ਕਿ ਪ੍ਰੀ ਬੋਰਡ ਅਤੇ ਟਰਮ 2 ਪ੍ਰੀਖਿਆ ਖਤਮ ਹੋਣ ਉਪਰੰਤ ਸਾਰੇ ਵਿਸ਼ਿਆਂ ਦਾ ਨਤੀਜਾ ਮਿਤੀ 30/1/2024 ਤੱਕ ਵਿਭਾਗ ਵੱਲੋਂ ਜਾਰੀ ਲਿੰਕ 'ਤੇ ਅਪਲੋਡ ਕਰਨਗੇ, ਜਿਸ ਦਾ ਮੋਨੀਟਰਿੰਗ ਸੰਬੰਧਿਤ ਜ਼ਿਲ੍ਹਾ ICT ਕੋਆਰਡੀਨੇਟਰ ਵੱਲੋਂ ਕੀਤੀ ਜਾਵੇਗੀ। ਇਸ ਲਿੰਕ ਦੀ ਜਾਣਕਾਰੀ ਅਤੇ ਇਸ ਨਾਲ ਸੰਬੰਧਿਤ ਹਦਾਇਤਾਂ ਵੱਖਰੇ ਤੌਰ 'ਤੇ ਜਾਰੀ ਕੀਤੀਆਂ ਜਾਣਗੀਆਂ। 10ਵੇਂ ਟੋਪਿਕ ਉਹਦੇ 'ਚ ਦੱਸਿਆ ਹੈ ਉਹਨਾਂ ਪੁਆਇੰਟ 'ਚ ਵੀ ਜਿਹੜੇ 30 ਤਰੀਕ ਤੱਕ ਸਕੂਲ ਦੇ ਜਿਹੜੇ ਆ ਮੁਖੀ ਉਹ ਪੰਜਾਬ ਸਰਕਾਰ ਵੱਲੋਂ ਜਾਰੀ ਕੀਤੇ ਲਿੰਕ 'ਤੇ ਅਪਲੋਡ ਕਰ ਦੇਣਗੇ ਨਤੀਜਾ, ਤੇ ਉਹਦਾ ਮੋਨੀਟਰ ਕਰਨਗੇ ਕੋਆਰਡੀਨੇਟਰ ICT ਦੇ ਕੋਆਰਡੀਨੇਟਰ ਵੱਲੋਂ। ਉਹ ਲਿੰਕ ਮੋਨੀਟਰ ਕੀਤਾ ਜਾਏਗਾ। ਤੇ ਅੱਗੇ 11ਵਾਂ, ਇਸ ਪੂਰੀ ਪ੍ਰੀ ਬੋਰਡ ਅਤੇ ਟਰਮ ਪ੍ਰੀਖਿਆ 2 ਦੌਰਾਨ ਸਮੂਹ ਮੁੱਖ ਦਫ਼ਤਰ ਦੇ ਅਧਿਕਾਰੀ DOE ਡਾਇਟ ਪ੍ਰਿੰਸੀਪਲਸ ਵੱਲੋਂ ਸਕੂਲਾਂ ਨੂੰ ਵਿਜ਼ਿਟ ਕੀਤੇ ਜਾਵੇਗਾ। ਇਹਨਾਂ ਪ੍ਰੀਖਿਆ 'ਚ DO ਸੈਕੰਡਰੀ, DOE ਬਾਈ ਡਾਇਟ ਪ੍ਰਿੰਸੀਪਲ ਵੱਲੋਂ ਸਕੂਲੇ ਵਿਜ਼ਿਟ ਕੀਤਾ ਜਾਊਗਾ ਵੀ ਕਿਤੇ ਨਕਲ ਨੁਕਲ ਤਾਂ ਨਹੀਂ ਵੱਜ ਰਹੀ। ਤੇ ਅੱਗੇ 12ਵਾਂ, ਇਸ ਪ੍ਰੀਖਿਆ ਦੇ ਆਧਾਰ 'ਤੇ ਹੀ CCINA ਦੇ ਅੰਕ ਪੰਜਾਬ ਸਰਕਾਰ ਵੱਲੋਂ ਜਾਰੀ ਪੋਰਟਲ ਵਿੱਚ ਅੰਕ ਭਰੇ ਜਾਣੇ ਹਨ। ਇਹ ਪ੍ਰੀਖਿਆ ਦੇ ਅਨੁਸਾਰ ਹੀ ਜਿਹੜਾ ਪੋਰਟਲ ਹੋਣਾ ਵਾ ਪੰਜਾਬ ਸਕੂਲ ਸਿੱਖਿਆ ਤਾਂ ਉਹਦੇ ਵਿੱਚ ਅੰਕ ਭਰੇ ਜਾਣੇ ਹਨ। ਇਹ ਹੁਕਮਾਂ ਦੀ ਉਹਨਾਂ ਕਿਹਾ ਵੀ ਇਹਨਾਂ ਹੁਕਮਾਂ ਦੀ ਪਾਲਣਾ ਕੀਤੀ ਜਾਵੇ। ਡਾਕਟਰ ਬੂਟਾ ਸਿੰਘ ਸੇਖੋਂ ਵੱਲੋਂ ਇਹ ਕਿਹਾ ਗਿਆ ਵਾ, ਸਹਾਇਕ ਡਾਇਰੈਕਟਰ ICT ਪੰਜਾਬ। ਜੀ ਇਹ ਸੀ ਅੱਜ ਦੀ ਵੀਡੀਓ, ਤੇ ਜੇ ਤੁਹਾਨੂੰ ਚੰਗੀ ਲੱਗੀ ਹੋਏ ਵੀਡੀਓ ਤੇ ਲਾਈਕ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਤੇ ਸਾਡੇ ਟੈਲੀਗ੍ਰਾਮ ਚੈਨਲ ਦਾ ਵੀ ਲਿੰਕ ਤੁਹਾਨੂੰ ਮਿਲ ਜੂਗਾ ਡਿਸਕ੍ਰਿਪਸ਼ਨ ਬਾਕਸ 'ਚ, ਤੇ ਉਹਨੂੰ ਵੀ ਜਾ ਕੇ ਜੁਆਇਨ ਕਰ ਲਿਓ, ਕਿਉਂਕਿ ਜੋ ਵੀ ਅਪਡੇਟ ਹੁੰਦੀ ਹੈ ਨਵੀਂ, ਜਿਵੇਂ ਆ PDF ਆ ਡੇਟ ਸ਼ੀਟ ਦਾ, ਇਹ ਤੁਹਾਨੂੰ ਸਾਰਾ PDF ਉੱਥੇ ਮਿਲ ਜੂਗਾ। ਤੇ ਇਸ ਕਰਕੇ ਤੁਸੀਂ ਜੁਆਇਨ ਕਰ ਲਿਓ ਚੈਨਲ। ਹੋਰ ਵੀ ਅਪਡੇਟ ਰਿਲੇਟਡ ਸਾਰਾ ਕੁਝ ਤੁਹਾਨੂੰ ਟੈਲੀਗ੍ਰਾਮ 'ਤੇ ਵੀ ਮਿਲ ਜੂਗਾ ਤੇ YouTube 'ਤੇ ਵੀ ਤੁਹਾਨੂੰ ਮਿਲ ਜੂਗਾ। ਤੇ ਇਸ ਕਰਕੇ ਕਹੀਦਾ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਕਿਉਂਕਿ ਸਬਸਕ੍ਰਾਈਬ ਕਰਨ ਦਾ ਕੋਈ ਪੈਸਾ ਨਹੀਂ ਲੱਗਦਾ ਤੇ ਤੁਹਾਨੂੰ ਨੋਟੀਫਿਕੇਸ਼ਨ ਮਿਲ ਜੂਗਾ ਜਦੋਂ ਅਸੀਂ ਕੋਈ ਵੀਡੀਓ ਅਪਲੋਡ ਕਰਾਂਗੇ। ਤੇ ਤੁਹਾਨੂੰ ਉਸੇ ਟਾਈਮ ਤੇ ਤੁਹਾਨੂੰ ਜਦੋਂ ਵੀਡੀਓ ਅਪਲੋਡ ਹੋਊਗੀ ਤੁਹਾਨੂੰ ਮੈਸੇਜ ਆਊਗਾ, ਤੁਹਾਨੂੰ ਉਸੇ ਵੇਲੇ ਗਿਆਨ ਹੋਊਗਾ ਵੀ ਆਹ ਚੀਜ਼ ਆਈ ਆ, ਅੱਜ ਆਹ ਡੇਟ ਸ਼ੀਟ ਆਈ ਆ, ਜਾਂ ਅਪਡੇਟ ਆਇਆ। ਇਸ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਧੰਨਵਾਦ।